गवर्नमेंट, इंडियन गवर्नमेंट, इंडियन गवर्नमेंट शेम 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 शेम। वाहेगुरु जी का खालसा, वाहेगुरु जी की फतेह। गोछिया नु सदा दियो, सदा दियो, ग्वालिया नु सदा दियो, सदा दियो, गोछिया नु सदा दियो, सदा दियो। बदल नी तू बदल है, सिखो दा कबल है। बदल नी तू बदल है, सिखो दा कबल है। बिल्कुल बाइकर कर दियो, जथेदार जम्मू कश्मीर का भी नहीं आ सकता, बिल्कुल बाइकर कर दियो। साडा कोई जथेदार नहीं, सरजी अकाल तख्त मंदे है, अकाल तख्त महान है, बेईमान है। असि ग्रंथ साहब तो बाद किसी ने मत्था ना टेकिए, ना किसी मनांगे। असि मनदे श्री गुरु ग्रंथ साहब जी महाराज नूं, उस तों अलावा किसी नूं मनदे। ओके, लोकी सानूं बंडना चाहुंदे ने, मैं सारी कौम अगे, सारी बरादरी अगे, ते मैं अपील करांगा मेरे पहलो भरावा बुजुर्गो सारे जिन्ने भी हो, बंडे ना जाओ। लोकी तमाशा देख रहे हैं, असि एक मुठ होकर चलती है, एक निशान उपर ग्रंथ साहब जी माया रही मनाए दे तले, और एक निशान साहब उपर थले असी आ रही है, ते कोई मारी ताकत कोई प्यो तक जमी नहीं, कोई नहीं जमे सानू ला लेना। बाकी रही गवर्नमेंट जो उसके आरएसएस आई है, इसने पूरे हिंदुस्तान कतलेआम बेड़ा कर करके रखता है इस आरएसएस ने, और बीजेपी ने इसका बेड़ा कर मिसाल है। कोई गौ बदली हुई अज तक इस जम्मू विच इन्हां लोकां ने पखंड किया, यह मुद्दा बनाता कश्मीर जिथे 50 गौ कुटाउंदी सी, अज 5000 गौ कुटाई, इन्होंने मुद्दा चुक लिया। और जिसने साडे ग्रंथ साहिब दे पल्ले फाड़े, असी और जिने साड़े, असी उन्होंने वार्न करते हैं कि अगर उन्होंने ना पकड़ा गया, जल्द तो जल्द ना किया गया, असी बादल सर का बादल इतने कालिया कोई भी इतने अगर दसे, असी प्यो का पुत मन जाएगा कि इतने आगे दसे। बाकी रही गल पंजाब की, पंजाब हूँ लहर आ गई है, और बादल नू पिसू पा गए कि भाई हूँ अगला जवाब के देना पेगा। बादल हूँ जवाब देने तैयार रहे, हूँ बादल जवाब असी देंगे। और मैं सब पंथ नूं कहना, जो तो पंजाबी इलेक्शन होन, वध चढ़ के सारे सिंह जिहड़े सारे गुर सिखण, सारे पंजाबी चलन, और पंजाबी चल के असी उस कुत्ते नूं उस तख्त तों उठा के बार भरीए, ये साड़ी जीत होएगी, ये साड़ी कोई जीत नहीं। गुरु ग्रंथ साहिब महाराज जी के दोषियों नूं सजा नहीं दी जाएगी, उतनी देर तक काला झंडा हर एक वीर दे घर घर लगे होना चाहिए है, ताकि मोदी नूं और बादल नूं पता चले कि ये साडी ही वोटां लैके अज साडे गुरु ग्रंथ साहिब महाराज दी बेइज्जतियां करनगे। यह दरबार साहब जाना बंद कर दें, यह सिख कौम कभी बर्दाश्त नहीं करेगी, इन्होंने मेरी सारे अगे अपील है कि जदों इन्हां सिंघां दा दसवंत होएगा पंजाब विच, असीं वध चढ़ के जम्मू तों संगत जाए, उन्हें अपना हौसला अफजाई करे। मेरी सारे अगे बेनती है कि सारे वध चढ़ के असीं तों जाएंगे, असीं पंजाब विच
ਪੰਜਾਬ ਗਵਰਨਮੈਂਟ ਦੇ ਹੱਕ ਉਹਦੇ ਨਕਮੇ ਸਰਕਾਰ ਨੂੰ ਦੱਸਣਾ ਸੀ ਕਿ ਅਸੀਂ ਕਿੰਨੇ ਨਕਮੇ ਹੱਕ ਲੈ ਕੇ ਹੱਕ ਲੈ ਕੇ ਨਹੀਂ ਇਹ ਸਾਰੇ ਅੱਗੇ ਬੇਨਤੀ ਹੈ ਮੇਰੀ ਅੱਜ ਜਿਹੜਾ ਅਸੀਂ ਉਪਰਾਲਾ ਕੀਤਾ ਅੱਜ ਜੋ ਪ੍ਰੋਟੈਸਟ ਅਸੀਂ ਕੀਤਾ ਹੈ ਅਸੀਂ ਸਿੱਖ ਜਗਤ ਨੂੰ ਪੂਰੀ ਦੁਨੀਆ ਵਿੱਚ ਇਹ ਦੱਸਣਾ ਚਾਹੁੰਦੇ ਹਾਂ ਕਿ ਬਾਦਲ ਸਰਕਾਰ ਇਹ ਕੀ ਗੰਦਾ ਨਾਚ ਖੇਲ ਰਹੀ ਹੈ ਮੈਂ ਪਹਿਲੇ ਵੀ ਅਪੀਲ ਕੀਤੀ ਹੈ ਸਾਰੇ ਸਿੱਖ ਸੰਗਤ ਨੂੰ ਵਿਦੇਸ਼ਾਂ 'ਚ ਵੀ ਕਿ ਬਾਈ ਇਹ ਜਦੋਂ 2017 ਇਲੈਕਸ਼ਨ ਆ ਰਹੇ ਨੇ ਮੈਂ ਸਾਰਿਆਂ ਨੂੰ ਕਹਿੰਦਾ ਕਿ ਪੰਜਾਬ ਜਾ ਕੇ ਇਸ ਬਾਦਲ ਨੂੰ ਬਿਲਕੁਲ ਨਾ ਤੋਂ ਨਬੂਦ ਕਰ ਦਿਓ ਨਸੋਂ ਨਬੂਦ ਕਰ ਦਿਓ ਔਰ ਇਸ ਨੂੰ ਜੜੋਂ ਪੁੱਟ ਕੇ ਬਾਹਰ ਛੱਡ ਦਿਓ ਤਾਂ ਕਿ ਸਾਡਾ ਸਿੱਖ ਦਾ ਭਲਾ ਹੋ ਸਕੇ ਔਰ ਜਿਹੜੇ ਪੰਥ ਦੇ ਜਿਹੜੇ ਦੋਖੀ ਬੈਠੇ ਨੇ ਪੰਜ ਸਾਹਿਬਾਂ ਸਾਡਾ ਇਹਦਾ ਕੋਈ ਲੈਣਾ ਦੇਣਾ ਨਹੀਂ ਅਸੀਂ ਕਾਲ ਤੱਕ ਨੂੰ ਮੰਨਦੇ ਹਾਂ ਪਰ ਕਾਲ ਤੋਂ ਜਿਹੜਾ ਬੈਠਾ ਹੋਇਆ ਉਹਦਾ ਅਸੀਂ ਕੋਈ ਵਿਚਾਰ ਨਹੀਂ ਮੰਨਦੇ ਔਰ ਅੱਜ ਜੰਮੂ ਕਸ਼ਮੀਰ ਦੀ ਜਿਹੜੀ ਸੰਗਤ ਹੈ ਜਿੰਨੀ ਵੀ ਬਰਾਦਰੀ ਭਾਈਚਾਰਾ ਜਿੰਨੀ ਵੀ ਹੈ ਅਸੀਂ ਬਿਲਕੁਲ ਬਾਈਕਾਟ ਕਰਦੇ ਹਾਂ ਪੰਜਾਬ ਦੇ ਜਥੇਦਾਰਾਂ ਨੂੰ ਸਾਡੇ ਇੱਥੇ ਆਣ ਕੇ ਕੋਈ ਐਂਟਰੀ ਨਹੀਂ ਕਰੇਗਾ ਬਾਕੀ ਜਿਹੜੇ ਧੜੇਬਾਜ਼ੀਆਂ ਸਾਡੇ ਜੰਮੂ 'ਚ ਬਣੀਆਂ ਨੇ ਅਸੀਂ ਉਹਨਾਂ ਨੂੰ ਵਾਰਨ ਕਰਦੇ ਹਾਂ ਕਿ ਸਾਡੀ ਸਿੱਖ ਸੰਗਤ ਨੂੰ ਵੰਡਣ ਦੀ ਕੋਈ ਲੋੜ ਨਹੀਂ ਜਿਹਨੇ ਸਾਡੇ ਸਿੱਖ ਵੰਡਣ ਨੂੰ ਲੋੜ ਦੀ ਵੰਡਣ ਦੀ ਕੀਤੀ ਸਾਨੂੰ ਵੰਡਣ ਦੀ ਕੋਸ਼ਿਸ਼ ਕੀਤੀ ਅਸੀਂ ਉਸਦੇ ਖਿਲਾਫ ਉਹਦੇ ਘਰਾਂ ਵਿੱਚ ਉਹਨਾਂ ਦੇ ਹਰ ਜਗ੍ਹਾ ਜਾ ਕੇ ਅਸੀਂ ਪ੍ਰੋਟੈਸਟ ਕਰਾਂਗੇ ਉਹਨਾਂ 'ਚ ਵਾਰਨ ਕਰਦੇ ਹਾਂ ਸਾਡੇ ਸਿੱਖਾਂ ਨੂੰ ਵੰਡਣ ਦੀ ਕੋਈ ਲੋੜ ਨਹੀਂ ਅਸੀਂ ਸਿੱਖ ਗੁਰੂ ਗੋਬਿੰਦ ਸਿੰਘ ਦੇ ਮਹਾਰਾਜ ਦੇ ਬੱਚੇ ਹਾਂ ਔਰ ਗੁਰੂ ਗ੍ਰੰਥ ਸਾਹਿਬ ਦੇ ਹੁਕਮ ਅਨੁਸਾਰ ਚੱਲਣਾ ਔਰ ਇੱਕ ਨਿਸ਼ਾਨ ਤੇ ਅਸੀਂ ਚੱਲਣਾ ਇਹ ਸਾਡਾ ਉਪਰਾਲਾ ਹੈ ਬਾਕੀ ਇਸ ਕੁਛ ਕਹਿੰਦਾ ਬਾਕੀ ਇਹ ਵਿਕਾਏ ਹੋਏ ਲੋਕ ਇਹ ਜਿਹੜੇ ਆਪਣੇ ਆਪ ਨੂੰ ਕਹਿੰਦੇ ਨੇ ਅਸੀਂ ਲੀਡਰ ਹਾਂ ਕੌਮ ਦੇ ਜਥੇਦਾਰ ਹਾਂ ਇਹ ਸਿਰਫ ਵਿਕੇ ਹੋਏ ਲੋਕ ਹਨ ਇਹਨਾਂ ਨੇ ਕੁਛ ਨਹੀਂ ਕਰਨਾ ਇਹਨਾਂ ਘਰਾਂ ਵਿੱਚ ਵੜਨਾ ਹੈ ਬਾਹਰ ਨਹੀਂ ਨਿਕਲਣਾ ਇਹਨਾਂ ਨੇ ਮੀਡੀਆ ਬਾਕੀ ਮੀਡੀਆ ਮੈਂ ਮੈਸੇਜ ਦੇਣਾ ਚਾਹੁੰਦਾ ਮੈਂ ਬਹੁਤ ਧੰਨਵਾਦੀ ਹਾਂ ਮੀਡੀਆ ਦਾ ਜਿਹਨੇ ਸਾਡੀ ਕਵਰੇਜ ਲਈ ਹੈ ਮੈਂ ਮੀਡੀਆ ਨੂੰ ਕਹਾਂਗਾ ਕਿ ਦੇਸ਼ਾਂ ਵਿਦੇਸ਼ਾਂ 'ਚ ਸਾਡੀ ਆਵਾਜ਼ ਪਹੁੰਚਾਈ ਜਾਏ ਸਾਡੇ ਸਿੱਖਾਂ ਨੂੰ ਨਿਆਂ ਦਿੱਤਾ ਜਾਏ ਮੈਂ ਬਸ ਇੰਨੀ ਅਪੀਲ ਕਰਾਂਗਾ ਕਿ ਜਿਹੜਾ ਗੁਰੂ ਗ੍ਰੰਥ ਸਾਹਿਬ ਜਿਨ੍ਹਾਂ ਨੇ ਪੰਨੇ ਸਾਡੇ ਸਾੜੇ ਉਹਨਾਂ ਨੂੰ ਨਾ ਬਖਸ਼ਿਆ ਜਾਏ ਉਹਨਾਂ ਨੂੰ ਬਿਲਕੁਲ ਸਜ਼ਾ ਦਿੱਤੀ ਜਾਏ ਔਰ ਜਿਨ੍ਹਾਂ ਨੇ ਇਨੋਸੈਂਟ ਕਿਲਿੰਗ ਸਾਡੇ ਉੱਥੇ ਨੌਜਵਾਨਾਂ ਦੀ ਕੀਤੀ ਹੈ ਅਤੇ ਉਹਨਾਂ ਨੂੰ ਉਹਨਾਂ ਦੇ ਖਿਲਾਫ਼ ਜਿਹੜਾ ਪੁਲਿਸ ਹੈ ਜਾਂ ਐਸ ਪੀ ਹੈ ਜਾਂ ਐਸ ਐਸ ਪੀ ਹੈ ਉਹਨੂੰ ਬਖਸ਼ਿਆ ਨਾ ਜਾਵੇ ਅਸੀਂ ਸਾਰਿਆਂ ਨੂੰ ਵਿੱਚ ਲੈ ਕੇ ਉਹਨੂੰ ਸਜ਼ਾ ਦਿੱਤੀ ਜਾਏ ਸਾਡੀ ਅਪੀਲ ਪੰਜਾਬ ਗੌਰਮੈਂਟ ਨੂੰ ਹਰਿਆਣਾ ਗੌਰਮੈਂਟ ਨੂੰ ਵੀ ਇਹ ਅਪੀਲ ਕਰਦੇ ਹਾਂ ਕਿ ਪਖੰਡੀ ਸਿਰਸੇ ਦਾ ਜਿਹੜਾ ਬੈਠਾ ਹੋਇਆ ਢੋਂਗੀ ਬਾਬਾ ਸਿਰਸੇ ਦਾ ਬਾਬਾ ਇਸਦਾ ਬਿਲਕੁਲ ਡੇਰਾ ਬੰਦ ਕੀਤਾ ਜਾਏ ਇਹਦੇ ਉੱਪਰ ਅੱਗੇ ਕੇਸ ਚੱਲ ਰਹੇ ਅਤੇ ਆਪਣਾ ਕੇਸ ਖਤਮ ਕਰੇ ਪਹਿਲੇ ਉੱਥੋਂ ਕਲੀਨ ਚਿੱਟ ਲਏ ਫਿਰ ਅੱਗੇ ਬੈਠੇ ਇਹਦੇ ਡੇਰੇ ਬਿਲਕੁਲ ਖਤਮ ਕੀਤੇ ਜਾਣ ਕੋਈ ਨੂੰ ਡੋਰੇ ਖਿਲਾਉਣ ਦਾ ਕੋਈ ਹੱਕ ਨਹੀਂ ਮੇਰੀ ਸਾਰੀ ਕੌਮ ਅਸੀਂ ਕੌਮ ਅੱਗੇ ਬੇਨਤੀ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਦ ਵੀ ਹਿੰਦੁਸਤਾਨ ਵਿੱਚ ਸਿੱਖ ਹੱਕ ਦੀ ਇਨਸਾਫ਼ ਦੀ ਗੱਲ ਕਰਦਾ ਹੈ ਤੇ ਉਸਦੀ ਆਵਾਜ਼ ਗੋਲੀਆਂ ਨਾਲ ਦਬਾਈ ਜਾਂਦੀ ਹੈ ਉਹਨਾਂ ਨੂੰ ਸ਼ਹੀਦ ਕੀਤਾ ਜਾਂਦਾ ਹੈ ਗੁਰਮਤ ਰਾਮ ਰਹੀਮ ਸਿੰਘ ਦਾ ਨਾਂ ਹੈ ਇਹ ਆਦਮੀ ਹੈ ਇਸ ਗੁਰਮਤ ਰਾਮ ਰਾਮ ਸਿੰਘ ਨੂੰ ਅੱਜ ਗ੍ਰਿਫਤਾਰ ਕੀਤਾ ਜਾਏ ਤੇ ਇਸ ਦੇ ਖਿਲਾਫ ਕੇਸ ਕੀਤਾ ਜਾਏ ਇੱਕ ਮੈਨੂੰ ਸ਼ਹਿਰ ਯਾਦ ਆ ਗਿਆ ਜਿਹੜੀ ਗਊ ਸ਼ੇਰ ਦੇ ਮੂੰਹ ਆ ਗਈ ਉਹਦਾ ਮਾਸ ਵੀ ਨਹੀਂ ਉਹਦੀ ਖਲ ਵੀ ਨਹੀਂ ਜਿਸ ਬਾਗ ਦਾ ਮਾਲੀ ਬੇਈਮਾਨ ਹੋ ਜਾਏ ਉੱਥੇ ਪੱਤੇ ਵੀ ਨਹੀਂ ਉੱਥੇ ਫੁੱਲ ਵੀ ਨਹੀਂ ਜਿਸ ਕੌਮ ਨੂੰ ਜਿਸ ਕੌਮ ਦੀ ਆਣੇ ਦੇ ਗਹਿਰੇ ਜਾਏ ਉਹ ਅੱਜ ਵੀ ਨਹੀਂ ਅੱਜ ਕੱਲ੍ਹ ਵੀ ਨਹੀਂ ਸਾਡਾ ਜਿਹੜਾ ਦਿਲ ਹੈ ਇਹ ਗੁਰੂ ਗ੍ਰੰਥ ਸਾਹਿਬ ਹੈ ਉਸ 'ਤੇ ਉਹਨਾਂ ਨੇ ਪੱਤੇ ਸਾੜੇ ਹਨ ਸਾਡਾ ਦਿਲ ਸਾੜਿਆ ਹੈ ਉਸ ਨੂੰ ਕਦੇ ਵੀ ਸਿੱਖ ਕੌਮ ਮਾਫ਼ ਨਹੀਂ ਕਰੇਗੀ ਜਦ ਤੱਕ ਇਹ ਫੈਸਲਾ ਨਹੀਂ ਹੁੰਦਾ ਅਸੀਂ ਇਹ ਪ੍ਰਦਰਸ਼ਨ ਕਰਦੇ ਰਹਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਥੋੜੀ ਅਪੀਲ ਕਰਨਾ ਚਾਹੁੰਦੇ ਹਾਂ ਜੋ ਸਾਡੇ ਸਿੱਖਾਂ ਨਾਲ ਅਤਿਆਚਾਰ ਹੋ ਰਿਹਾ ਇਹ ਜ਼ੁਲਮ ਨਹੀਂ ਹੋਣਾ ਚਾਹੀਦਾ ਸਾਡੇ ਗ੍ਰੰਥ ਸਾਹਿਬ ਤੇ ਇਹ ਕਿਉਂ ਕੀਤਾ ਗਿਆ ਹੈ ਮੇਰੀ ਅਪੀਲ ਹੈ ਜਿੱਥੇ ਤਿੱਥੇ ਮੇਰੀ ਆਵਾਜ਼ ਆਉਂਦੀ ਹੈ ਇਸ ਨੂੰ ਰੋਕਿਆ ਜਾਏ ਮੁੱਦੇ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੋ ਅੱਜ ਦਾ ਹੋ ਰਿਹਾ ਇਹ ਨਹੀਂ ਹੋਣਾ ਚਾਹੀਦਾ ਗੁਰੂ ਗ੍ਰੰਥ ਸਾਹਿਬ ਦੇ ਅੰਗ ਅੰਗ ਇਹਨਾਂ ਨੇ ਫੜ ਦਿੱਤੇ ਇਹਨਾਂ ਨੂੰ ਸਜ਼ਾ ਜ਼ਰੂਰ ਦਿੱਤੀ ਜਾਏਗੀ ਮੇਰਾ ਅਪੀਲ ਹੈ ਕਿ ਇਹਨਾਂ ਨੂੰ ਸਜ਼ਾ ਜ਼ਰੂਰ ਦਿੱਤੀ ਜਾਏਗੀ ਸਾਡੇ ਕੋਲ ਬਰਦਾਸ਼ਤ ਨਹੀਂ ਹੁੰਦਾ ਹੈ ਬੜਾ ਦੁੱਖ ਲੱਗਿਆ ਸਾਨੂੰ ਰੋਣ ਤੇ ਮੈਂ ਪੁੱਜੀ ਹਾਂ ਮੈਨੂੰ ਤੇ ਅੰਦਰ ਕਲੇਜਾ ਸੜ ਗਿਆ ਇਹ ਗੱਲ ਸੁਣ ਕੇ ਇਹਨਾਂ ਨੂੰ ਜ਼ਰੂਰ ਸਜ਼ਾ ਦੇਣੀ ਚਾਹੀਦੀ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ